ਭਵਾਨੀਗੜ੍ਹ ਬਲਾਕ ਦੇ ਪਿੰਡ ਬਾਲਦ ਕਲਾਂ ਦੇ ਹਰ ਵਰਗ ਦੇ ਹਰਮਨ ਪਿਆਰੇ ਸਰਪੰਚੀ ਦੇ ਉਮੀਦਵਾਰ ਪ੍ਰਗਟ ਸਿੰਘ ਨੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਪ੍ਰਗਟ ਸਿੰਘ ਨੇ ਦਾਅਵਾ ਕੀਤਾ ਹੈ ਕਿ ਚੋਣ ਜਿੱਤਣ ਉਪਰੰਤ ਨਿਰਪੱਖ ਤੌਰ ਤੇ ਪਿੰਡ ਦਾ ਵਿਕਾਸ ਕਰਵਾਇਆ ਜਾਵੇਗਾ, ਵਿਕਾਸ ਕਾਰਜਾਂ ਵਿੱਚ ਕੋਈ ਘਾਟ ਨਹੀਂ ਛੱਡੀ ਜਾਵੇਗੀ। ਉਹਨਾਂ ਆਖਿਆ ਕਿ ਪਿੰਡ ਵਿੱਚ ਲੋਕਾਂ ਦੀ ਸਹੂਲਤ ਲਈ ਐਂਬੂਲੈਂਸ ਪੱਕੇ ਤੌਰ ਤੇ ਉਪਲਬਧ ਰੱਖੀ ਜਾਵੇਗੀ ਤੇ ਲੋਕਾਂ ਦੇ ਪ੍ਰੋਗਰਾਮਾਂ ਲਈ ਪਿੰਡ ਵਿੱਚ ਮਿੰਨੀ ਪੈਲਸ ਦਾ ਵੀ ਨਿਰਮਾਣ ਕਰਵਾਇਆ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਵੋਟਾਂ ਨਾਲ ਉਹਨਾਂ ਦੀ ਜਿੱਤ ਯਕੀਨੀ ਬਣਾਉਣ ਤਾਂ ਜੋ ਉਹ ਲੋਕਾਂ ਨਾਲ ਕੀਤੇ ਆਪਣੇ ਵਾਅਦੇ ਪੂਰੇ ਕਰ ਸਕਣ। ਆਜ਼ਾਦ ਟੀਵੀ ਨਿਊਜ਼ ਦੇ ਲਈ ਭਵਾਨੀਗੜ੍ਹ ਤੋਂ ਬਿਊਰੋ ਰਿਪੋਰਟ। ਪਿੰਡ ਦੇ ਵਿੱਚ ਜੀ ਬਹੁਤ ਕੰਮ ਰਹਿ ਗਏ, ਸਕੂਲ ਦਾ ਸਾਡਾ ਇੱਕ ਤਾਂ ਖਸਤਾ ਹਾਲਤ ਹੈ, ਸਟੇਡੀਅਮ ਵਗੈਰਾ ਕੰਮ ਕਾਫੀ ਨੇ ਨੌਜਵਾਨਾਂ ਵਾਸਤੇ ਜਿਹੜੇ ਕਰਨ ਵਾਲੇ ਨੇ, ਉਹਦੇ ਕਰਕੇ ਅਸੀਂ ਜਿਹੜਾ ਉਮੀਦਵਾਰ ਹੈ ਨੌਜਵਾਨ ਹੀ ਚੁਣੇ ਅਤੇ ਵਧੀਆ ਕੰਮ ਕਰਨ ਵਾਸਤੇ ਇਮਾਨਦਾਰੀ ਨਾਲ ਅਤੇ ਨਿਧੜਕ ਬੰਦ ਹੈਗਾ ਸਾਰਿਆਂ 'ਚੋਂ, ਇਹਨੂੰ ਜਿਤਾ ਰਹੇ ਹਾਂ ਸਾਰੇ। ਅਤੇ ਬਾਕੀ ਸਾਨੂੰ ਪੂਰੀ ਆਸ ਹੈ ਵੀ ਜਿਹੜੀ ਪਿਛੇ ਦੀ ਪਾਰਟੀਬਾਜ਼ੀ ਬਣਾ ਕੇ ਪਿਛਲੇ ਸਰਪੰਚ ਨੇ ਬਹੁਤ ਪਿੰਡ ਦਾ ਬੁਰਾ ਹਾਲ ਕਰ ਰੱਖਿਆ, ਉਹਦੇ 'ਚ ਅਸੀਂ ਪਿੰਡ ਨੂੰ ਬਾਹਰ ਕੱਢਾਂਗੇ ਅਤੇ ਸਾਰਾ ਸਾਂਝਾ ਕੰਮ ਚਲਾਵਾਂਗੇ, ਮਤਲਬ ਸਾਰਿਆਂ ਦੀ ਰਾਏ ਨਾਲ ਚੱਲਾਂਗੇ, ਸਾਰੇ ਹੋਣ ਵਾਲੇ ਜੀ ਵਧੀਆ ਕੰਮ ਕਰਾਂਗੇ ਜੀ, ਸਾਰੀ ਰਲ ਕੇ ਉਹ ਕਰਾਂਗੇ ਜੀ, ਠੀਕ ਹੈ। ਹਾਂ ਸਰ, ਮਤਲਬ ਸਾਡਾ ਜਿਹੜਾ ਕੈਂਡੀਡੇਟ ਹੈ ਇਹ ਮਤਲਬ ਨੌਜਵਾਨ ਅਸੀਂ ਚੁਣੇ ਹੈ, ਇਹ ਸਾਰਿਆਂ ਦੇ ਸਾਂਝੇ ਉਮੀਦਵਾਰ ਹੈ। ਅਸੀਂ ਕਈ ਮਤਲਬ ਵੱਖ ਵੱਖ ਜਿਹੜੇ ਧੱਲੇ ਨੇ ਉਹਨਾਂ ਦੇ ਇਕੱਠੇ ਹੋ ਕੇ ਮਤਲਬ ਇਹਨਾਂ ਦਾ ਸਪੋਰਟ ਕਰ ਰਹੇ ਹਾਂ। ਅਤੇ ਬਾਕੀ ਸਾਡੇ ਜਿੱਥੇ ਤੱਕ ਸਾਡਾ ਉਦੇਸ਼ ਹੈ, ਸਾਡੇ ਦਿਲ ਦੇ ਵਿੱਚ ਮਤਲਬ ਇਹ ਗੱਲ ਹੈ ਵੀ ਅਸੀਂ ਧੱਲੇਬੰਦੀ ਤੋਂ ਤਾਂ ਉੱਠ ਕੇ ਅਤੇ ਪਾਰਟੀਬਾਜ਼ੀ ਤੋਂ ਤਾਂ ਉੱਠ ਕੇ ਪਿੰਡ ਦੇ ਵਿੱਚ ਸ਼ਾਂਤੀ ਮਾਹੌਲ ਬਣਾਉਣ ਲਈ ਅਤੇ ਪਿੰਡ ਦੇ ਵਿਕਾਸ ਲਈ ਅਸੀਂ ਮਤਲਬ ਕੰਮ ਕਰਾਂਗੇ। ਨਾਲ ਗ੍ਰਾਮ ਸਭਾ ਦਾ ਅਸੀਂ ਪ੍ਰੋਗਰਾਮ ਲਿਖ ਕੇ ਚੱਲਿਆ ਵੀ ਨਾਲ ਦੀ ਨਾਲ ਅਸੀਂ ਮਤਲਬ ਸਕੂਲ ਦਾ, ਪਹਿਲਾਂ ਸਾਡਾ ਹੈਲਥ ਦਾ ਹੈ ਫਿਰ ਸਕੂਲ ਦਾ, ਉਸ ਤੋਂ ਬਾਅਦ ਮਤਲਬ ਸਾਡਾ ਇੱਥੇ ਮਤਲਬ ਸਟੇਡੀਅਮ ਨੌਜਵਾਨਾਂ ਵਾਸਤੇ ਜਾਂ ਮੈਰਿਜ ਪੈਲਸ ਗਰੀਬਾਂ ਵਾਸਤੇ ਜਾਂ ਐਂਬੂਲੈਂਸ ਹੈ, ਕਿਸੇ ਟਾਈਮ ਵੀ ਰਾਤ ਬਰਾਤੇ ਸਾਨੂੰ ਮਤਲਬ ਕੋਈ ਲੋੜ ਪੈਂਦੀ ਹੈ ਜਾਂ ਕੋਈ ਆਂਢ ਗੁਆਂਢ ਨੂੰ ਵੀ ਲੋੜ ਪੈਂਦੀ ਹੈ ਜਾਂ ਹੋਰ ਬਹੁਤ ਸਾਰੀਆਂ, ਮੰਡੀ ਦਾ ਮਸਲਾ ਸਾਡਾ ਅਤੇ ਬਾਕੀ ਸੁਸਾਇਟੀ ਦਾ ਹੀ ਮਸਲਾ ਹੈ ਵੀ ਅਸੀਂ ਉਹ ਵੀ ਲਿਆਉਣੀ ਹੈ। ਸਾਡਾ ਸਰਪੰਚ ਜੀ ਬਹੁਤ ਵਧੀਆ ਕੰਮ ਕੀਤੇ ਨੇ ਜੀ, ਹੁਣ ਵੀ ਸਾਡੇ ਅਸੀਂ ਆਪ ਦਾ ਬਣਾਇਆ ਜੀ, ਜਿਹੜੇ ਵੀ ਕੰਮ ਹੋਣਗੇ ਜਿਹੜੇ ਰਹਿੰਦੇ ਨੇ ਅਸੀਂ ਜ਼ਰੂਰ ਕਰਾਂਗੇ ਜੀ। ਹੋਰ ਜਿੱਥੇ ਵੀ ਖੜਦਾ ਗੱਲ ਸਾਫ ਸੁਥਰੀ ਕਰਦਾ ਉਹਨੂੰ ਦੇਖ ਕੇ ਅਸੀਂ ਪਿੰਡ ਦਾ ਇਕੱਠ ਕਰਕੇ ਇਹਨੂੰ ਚੁਣਿਆ ਔਰ ਇਹਨੂੰ ਕਾਮਯਾਬ ਵੀ ਕਰਾਂਗੇ ਔਰ ਅਸੀਂ ਜਿਹੜੇ ਨਾਲ ਟੀਮ ਹੈ ਉਹਨਾਂ ਨੂੰ ਵੀ ਨਾਲ ਲੈ ਕੇ ਇਹਨੂੰ ਵੀ ਜੇ ਇਹਦੀ ਸਪੋਰਟ ਹੋਊਗੀ ਪ੍ਰਗਟ ਸਿੰਘ ਦੀ ਤਾਂ ਹੀ ਪਿੰਡ ਦੇ ਵਿਕਾਸ ਦੇ ਕੰਮ ਕਰ ਸਕੂ, ਨਹੀਂ ਮੇਰੇ ਮੈਂ ਆਪਦੇ ਸਮੇਂ ਵਿੱਚ ਦੇਖਿਆ ਵੀ ਪੰਚ ਕਦੇ ਕਦਰੇ ਛਾਲ ਮਾਰਦੇ ਨੇ ਕਦੇ ਕਦਰੇ, ਪਰ ਸਾਡੀ ਟੀਮ ਹੈ ਜਿਹੜੀ ਅਸੀਂ ਇਹੋ ਜਿਹੀ ਚੁਣੀ ਹੈ ਵੀ ਪ੍ਰਗਟ ਸਿੰਘ ਦਾ ਪੂਰਾ ਸਾਥ ਦਊਗੀ, ਉਹਦੇ ਨਾਲ ਇਹੋ ਜਿਹੇ ਅਸੀਂ ਪਿੰਡ 'ਚੋਂ ਮੋਹਤਵਰ ਬੰਦੇ ਵਧੀਆ ਲਏ ਨੇ ਵੀ ਜਿਵੇਂ ਕਿ ਪਿਛਲੇ ਸਮੇਂ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪਿੰਡ 'ਚ ਤਣਾਅ ਸਥਿਤੀ ਰਹੀ ਹੈ, ਕੁਛ ਲੋਕਾਂ ਨੇ ਇਹੋ ਜਿਹਾ ਕੁਛ ਸਥਿਤੀ ਪੈਦਾ ਕਰਤੀ ਸੀ, ਪਰ ਅਸੀਂ ਪ੍ਰਗਟ ਸਿੰਘ ਦੇ ਰਾਹੀਂ ਉਹ ਤਣਾਅਪੂਰਨ ਸਥਿਤੀ ਨੂੰ ਵੀ ਘਟਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਜਿੰਨੀਆਂ ਵਿਕਾਸ ਦੇ ਕੰਮ ਰਹਿ ਗਏ ਪ੍ਰਗਟ ਸਿੰਘ ਨੇ ਸਾਨੂੰ ਭਰੋਸਾ ਹੈ ਵੀ ਇਹਨੂੰ ਪੂਰਾ ਕਰੂਗਾ। ਤੁਹਾਡੇ ਆਪਣੇ ਤਜਰਬੇ ਦਾ ਅਤੇ ਆਪਣੇ ਜਿਹੜੇ ਤੁਹਾਡੇ ਵੋਟਰ ਨੇ ਉਹਨਾਂ ਦਾ ਵੀ ਇਹਨਾਂ ਨੂੰ ਫਾਇਦਾ ਹੋਊਗਾ? ਬਹੁਤ ਜ਼ਿਆਦਾ ਸਾਨੂੰ ਸਪੋਰਟ ਮਿਲ ਰਹੀ ਹੈ ਜੀ, ਜਿਹੜੇ ਅਸੀਂ ਲੋਕਾਂ ਦੇ ਕੰਮ ਕੀਤੇ ਨੇ ਉਹਨਾਂ ਦੀ ਸਪੋਰਟ ਦੇ ਕਾਰਨ ਸਾਨੂੰ ਉਹ ਸਾਨੂੰ ਵੀ ਅਮਰੀਕ ਸਿੰਘ ਜਥੇਦਾਰ ਹੈ, ਮੈਂ ਹਾਂ, ਹੋਰ ਸਾਡੇ ਨਾਲ ਜਿਹੜੇ ਮੋਹਤਵਰ ਬੰਦੇ ਜੁੜੇ ਨੇ ਉਹਨਾਂ ਨੂੰ ਸਾਰਾ ਉਹਨਾਂ ਦੇ ਰਲ ਮਿਲ ਕੇ ਸਹਿਯੋਗ ਨਾਲ ਸਾਰਾ ਕੰਮ ਹੋ ਰਿਹਾ ਜੀ। ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਅਤੇ ਮੈਂ ਧੰਨਵਾਦੀ ਹਾਂ ਸਾਰੀ ਨਗਰ ਦਾ
ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਸਰਪੰਚੀ ਦੀ ਚੋਣ ਲੜਾਂ। ਸਰਪੰਚੀ ਦੀ ਚੋਣ ਦੇ ਪਿੱਛੇ ਜਿਹੜਾ ਹੈਗਾ ਸਾਡੀ ਜਿਹੜੇ ਸਰਦਾਰ ਬੂਟਾ ਸਿੰਘ ਜੀ, ਅਮਰੀਕ ਸਿੰਘ ਜੀ, ਬਾਕੀ ਸਾਡੇ ਸਾਰੇ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਕਿ ਸਾਨੂੰ ਮੈਨੂੰ ਕਿਹਾ ਕਿ ਧੜੇਬੰਦੀ ਤੋਂ ਉੱਪਰ ਉੱਠ ਕੇ ਆਪਾਂ ਨੇ ਕੰਮ ਕਰਨਾ, ਪਿੰਡ ਦੇ ਵਿਕਾਸ ਲਈ ਕੰਮ ਕਰਨਾ, ਔਰ ਕਮੇਟੀ ਦੇ ਰਾਹੀਂ ਆਪਾਂ ਨੇ ਜਿਹੜਾ ਹੈਗਾ ਬਾਅਦ 'ਚ ਕੰਮ ਕਰਨਾ। ਮੇਰੇ ਪਿੱਛੇ ਇੱਕ ਕਮੇਟੀ ਕੰਮ ਕਰੂਗੀ, ਨਾ ਕਿ ਮੈਂ ਇਕੱਲਾ ਕੰਮ ਕਰੂੰਗਾ। ਅਤੇ ਜਿਹੜੇ ਵੀ ਪਿੰਡ ਦੇ ਵਿਕਾਸ ਉਹ ਅਸੀਂ ਕੰਮ ਨੇ, ਅਧੂਰੇ ਕੰਮ ਨੇ, ਉਹ ਕਰਾਂਗੇ। ਜਿਸ ਤਰ੍ਹਾਂ ਕਿ ਸਾਡਾ ਪੁਲ ਦਾ ਮਸਲਾ ਹੈ ਜੀ, ਪਹਿਲਾਂ ਅਸੀਂ ਉੱਥੇ ਉਸ ਪੁਲ ਨੂੰ ਬਣਵਾਵਾਂਗੇ ਸੜਕ 'ਤੇ, ਜਾਂ ਉਹਦਾ ਜਿਹੜਾ ਵੀ ਕੋਈ ਢੁਕਵਾਂ ਹੱਲ ਹੋਊਗਾ, ਜਿਹੜੇ ਲੋਕ ਕਹਿਣਗੇ, ਉਸ ਅਸੀਂ ਹੱਲ ਨੂੰ ਕਰਾਂਗੇ। ਅਤੇ ਦੂਸਰਾ ਸਾਡਾ ਸਕੂਲ ਦਾ ਜੀ, ਤੀਸਰਾ ਸਾਡਾ ਕਈ ਅਧੂਰੇ ਕੰਮ ਹੋਰ ਵੀ ਨੇ ਉਹਨਾਂ ਦਾ, ਗਲੀਆਂ ਨਾਲੀਆਂ ਦਾ ਅਤੇ ਸਟੇਡੀਅਮ ਦਾ ਜੀ, ਠੀਕ ਹੈ ਜੀ। ਅਤੇ ਖੇਡਾਂ ਵਾਸਤੇ ਜਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅਸੀਂ ਇਹ ਸਾਰੇ ਪਹਿਲਕਦਮੀ ਦੇ ਆਧਾਰ 'ਤੇ ਅਸੀਂ ਇਹ ਕੰਮ ਕਰਾਂਗੇ। ਅਤੇ ਦੂਸਰਾ ਜਿਹੜੇ ਅਸੀਂ ਪਿੰਡ 'ਚ ਜਿਹੜੀ ਧੜੇਬਾਜ਼ੀ ਹੈ ਉਹਨੂੰ ਅਸੀਂ ਦੂਰ ਕਰਾਂਗੇ। ਅਤੇ ਇੱਕ ਗ੍ਰਾਮ ਸਭਾ ਨੂੰ ਵੀ ਅਸੀਂ ਬਣਾ ਕੇ ਉਹਦੇ ਰਾਹੀਂ ਅਸੀਂ ਕੰਮ ਕਰਾਂਗੇ। ਅਤੇ ਗ੍ਰਾਮ ਸਭਾ ਦੇ ਨਾਲ ਨਾਲ ਚੱਲੂਗੀ, ਜਿਵੇਂ ਵੀ ਬਾਕੀ ਲੋਕਾਂ ਦਾ ਫੈਸਲਾ ਹੋਇਆ ਕਰੂਗਾ ਅਸੀਂ ਉਹਨੂੰ ਸਿਰ ਮੱਥੇ ਮੰਨਿਆ ਕਰਾਂਗੇ। ਅਤੇ ਜਿਹੜਾ ਵੀ ਕੋਈ ਕੰਮ ਕਹੂਗਾ ਉਹਨੂੰ ਅਸੀਂ ਸਹਿਮਤੀ ਨਾਲ ਅਤੇ ਪਹਿਲ ਦੇ ਆਧਾਰ 'ਤੇ ਅਸੀਂ ਜਿਹੜੇ ਪਿੰਡ ਦੇ ਵਿਕਾਸ ਦੇ ਕੰਮ ਕਰਾਂਗੇ। ਅਤੇ